ਤਾਂ ਕਹਿੰਦਾ ਉਹ ਕੋ ਮਾਰਦਾ ਤੂੰ ਚੱਲ ਖੜ ਕੋਲੇ ਹੋਣਾ ਉਹ ਬੇਰੀ ਦਾ ਖੜਾ ਕਰ ਲੈ ਕੋਲੇ ਤਾਂ ਹੋਇਆ ਨਹੀਂ ਮੁਸਲਮਾਨ ਰੱਖ ਕੇ ਕੁਛ ਟੁਕਦਾ ਹੈ ਨਹੀਂ ਉਹ ਬੇਰੀ ਨਾਲ ਖੜਾ ਕਰ ਡਾਇਟ ਕਰਨੀ ਵੀ ਆਪੇ ਖੜਾ ਦੇਣਾ ਦੇ ਨਾਲ उधर करे तो मुंह पहुंच चले आले फोटो बन दी सारी फोटो दिखाऊंगा है बस नहीं वादू आना का सेव कर ला और ਹੁਣ ਬਣਾ ਕੇ ਕਿ ਹੁਣ ਇਧਰ ਵਧੀਆ ਬਣ ਬੀਬੀ ਖੜੀ ਹੋਈ ਅੱਗੋਂ ਉਹ ਬਿਲੜੀ ਦੀ ਕਿਉਂ ਆ ਜਾ ਤੇਰੀ ਵੀ ਨੋ ਵੀ ਬਣਾਉਣੀ ਹੈ ਉਹ ਲਿਓ ਹਾਂ ਆ ਜਾ ਜਿੰਨੇ ਗੁੱਸੇ ਨੂੰ ਜਾਣ ਦੇ ਮਾਜੂ ਵਿਚਾਰੀ ਤੇਰੇ ਹੱਥੋਂ ਪਾਪ ਲੱਗੋ ਗੰਗਾ ਜਾਣਾ ਪੈਣਾ ਤੈਨੂੰ ਨਾਲੇ ਵੀ ਦਾਰੂ ਨਹੀਂ ਪਾਣਾ ਪੈਣਾ ਫਿਰ